ध्यान ना यार उत्ते ऊपर कर लो ना इन ऊपर कर लो आहो आओ भी चुके बाहर लेके आओ ध्यान कर लिया करो काम मतलब सलामकुम जी जी शुक्र रंग हो रहा जी माशाला हां जी रंग है जी रंग वाले आप करना पैना है अच्छा ये तो जिथे जाते हैं तो अठ दिन हो गए छुट्टी करके सिर चढ़े हम अच्छा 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 अज अल्लाह खैर करे बस अगला पोर्शन रह गया है हां जी बेटे की शादी है ना अच्छा अच्छा इना दी पुत्र हां जी हां जी हां जी मैंने पता है शादी मेरा बेटा है शादी है अच्छा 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 हां जी मेरा नाम राणा इजाज है जी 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 ते जिहड़ा तुसी हाल बुक कराया ना जट साहब को जी जी उहदे सामने आ हुण होई है 10 बजे फौतगी एक मरग हो गई शादी हाल दे सामने जिहड़ा शादी हाल जिथे थोड़ी बरात आउणी है उथे सामने ना जी जिहड़ा घर आ जी जी उहदे च फौतगी हो गई है ना आ हुण आजो उथे ओ लिया कुर्सियां मुड़े उथे आजो तुसी ਇਹ ਹੈ ਕਿ ਹੁਣ ਕੁਝ ਹੋਰ ਕਰ ਲਓ ਹਾਲ ਨਹੀਂ ਹੋਰ ਕਿੱਦਾਂ ਕਰ ਲਈਏ ਮੇਰੀ ਤੁਸੀਂ ਗੱਲ ਨਹੀਂ ਸਮਝ ਰਹੇ ਹੈਗੇ ਵੀ 2500-3000 ਬੰਦਾ ਆ ਮੈਂ ਉਹਨਾਂ ਨੂੰ ਕੱਲੇ ਕੱਲੇ ਨੂੰ ਕਿੱਦਾਂ ਜਾ ਕੇ ਦੱਸਾਂਗੇ ਵੀ ਇਹ ਉੱਥੇ ਫੌਜਗੀ ਹੋ ਗਈ ਹੈ ਨਹੀਂ ਸ਼ਹਿਰ ਚ 500 ਹਾਲ ਆ ਗੱਲ ਸੁਣੋ ਫੌਜਗੀ ਇਹ ਵੀ ਇੱਕ ਨਿਜ਼ਾਮ ਆ ਕੁਦਰਤ ਦਾ ਹਾਂਜੀ ਠੀਕ ਹੈ ਤੁਹਾਨੂੰ ਪਤਾ ਵੀ ਸ਼ਾਦੀ ਹੋਈ ਫੌਜਗੀ ਹੋਈ ਦੋ ਤਾਂ ਚੀਜ਼ਾਂ ਆ ਗਮੀ ਖੁਸ਼ੀ ਹਾਂਜੀ ਲੇਕਿਨ ਇਹ ਹੈ ਕਿ ਵੀ ਉਹਨਾਂ ਨੇ ਕਿਹੜਾ ਕੋਈ ਉੱਥੇ ਮਹੀਨੇ ਦਾ ਕਰਨਾ ਹੈ 2-4 ਘੰਟੇ ਹੋਣਗੇ ਹਾਂਜੀ ਉਹ ਜ਼ਰਾ ਟਾਈਮ ਟੇਬਲ ਉਹਦਾ ਸ਼ਡਿਊਲ ਚੇਂਜ ਕਰ ਲੈਣ ਬੈਠੋ ਭਾਈ ਹਾਂਜੀ ਕੀ ਕਹਿੰਦੇ ਨਹੀਂ ਉਹ ਜੱਟ ਸਾਹਿਬ ਨੇ ਮੈਨੂੰ ਕਿਹਾ ਕਹਿੰਦੇ ਜੀ ਜਾ ਕੇ ਨਾ ਦੱਸ ਦਿਓ ਉਹਨਾਂ ਨੂੰ ਅਫਜ਼ਲ ਸਾਹਿਬ ਨੂੰ ਕਹਿੰਦੇ ਜੀ ਇਤਲਾਹ ਕਰ ਦਿਓ ਭਾਜੀ ਉਹ ਅਸਲ ਚ ਨਾ ਬੰਦੇ ਅਗਰ ਹੋਵੇ ਨਾ ਕੋਈ ਸ਼ਰੀਫ ਆਦਮੀ ਤੇ ਬੰਦਾ ਉਹਨਾਂ ਨੂੰ ਕਹਿ ਦਿੰਦਾ ਕਿ ਭਾਈ ਤੁਸੀਂ ਆਪਣਾ ਖਤਮ ਜਿਹੜਾ ਹੈ ਅੱਗੇ ਪਿੱਛੇ ਕਰ ਲਓ ਬੰਦੇ ਹੈਗੇ ਵੈਸੇ ਕੱਬੇ ਨੇ ਥੋੜੇ ਜਿਹੇ ਬੰਦੇ ਕਬਜ਼ੇ ਕੁਬਜ਼ੇ ਲੈਣੇ ਲੜਾਈਆਂ ਕਰਨੀਆਂ ਸਿਰ ਪਾੜਨੇ ਸਿਰ ਖੋਲਣੇ ਇਹ ਉਹਨਾਂ ਦਾ ਮਾਮਲਾ ਹੈ ਪਤਾ ਕੀ ਹੈ ਸਾਨੂੰ ਇਸ ਗੱਲ ਦੇ ਨਾਲ ਨਹੀਂ ਹੈ ਹਾਂਜੀ ਸਿਰ ਪਾੜਨੇ ਕੱਬੇ ਆ ਅਸੀਂ ਵੀ ਕੱਬੇ ਹੀ ਆ ਤੁਸੀਂ ਕੱਬੇ ਸਮਝ ਲੱਗੀ ਕਿ ਨਹੀਂ ਕੱਬੇ ਤੋਂ ਮੁਰਾਦ ਆ ਵੀ ਅਸੀਂ ਭਾਜੀ ਕਿਹੜਾ ਕਿਸੇ ਕੋਲ ਅੱਲਾ ਮਾਫੀ ਲੈ ਕੇ ਖਾਂਦੇ ਆ ਜੇ ਸਾਡਾ ਕੋਈ ਸਿਲਸਿਲਾ ਹੈਗਾ ਇੱਕ ਫੌਤਗੀ ਉੱਥੇ ਹੋਈ ਹੈ ਹਾਂਜੀ ਠੀਕ ਹੈ ਕਿ ਨਹੀਂ ਬਲੀਮਾ ਸਾਡਾ 2 ਵਜੇ ਦਾ ਹੈ ਹਾਂਜੀ ਹਾਂਜੀ ਠੀਕ ਹੈ ਉਹ 2 ਵਜੇ ਤੋਂ ਪਹਿਲਾਂ ਆਪਣਾ ਭੁਗਤਾਨ ਕਰ ਲੈ 2:30 ਵਜੇ ਉਹਨਾਂ ਦਾ ਖਤਮ ਆ ਨਾ ਉੱਥੇ 2:30 ਵਜੇ ਤੋਂ ਪਾਇਨ ਫਿਰ ਉਹੀ ਗੱਲ ਨਾ ਹਾਂਜੀ ਤੁਸੀਂ ਉਹਨਾਂ ਕੋਲ ਟਾਈਮ ਟੇਬਲ ਚੇਂਜ ਕਰਾ ਲਓ ਸਵੇਰੇ 8 ਵਜੇ ਰਖਵਾ ਕੇ ਤੇ 10 ਵਜੇ 11 ਵਜੇ ਉਹਨਾਂ ਨੂੰ ਰੋਕੇ ਕਰ ਦਿਓ ਨਹੀਂ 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 ਉਹ ਉਹਨਾਂ ਦਾ ਸਾਰੇ ਦਿਨ ਦਾ ਮਾਮਲਾ ਹੁੰਦਾ ਉਹਨਾਂ ਦੀਆਂ ਤੁਸੀਂ ਇਹ ਦੇਖੋ ਨਾ ਉਹਨਾਂ ਦੀ ਤਾਂ ਕਾਰਾਂ ਕੂਰਾਂ ਇੰਨੀਆਂ ਆਉਣੀਆਂ ਡਬਲ ਕੈਬਨ ਡਾਲੇ ਉਧਰ ਬਦਮਾਸ਼ ਟੈਪ ਬੰਦੇ ਨੇ ਚਾਚੂ ਉਹਨਾਂ ਨੂੰ ਸਮਝਾਓ ਤੁਹਾਡਾ ਤੇ ਹੱਥ ਵਾਸ ਚੱਲਦਾ ਬਾਈ ਤੁਸੀਂ ਵੇਖੋ ਕਿੱਡੀ ਔਖੇ ਕੁੜੀ ਵਾਲੇ ਮੰਨੇ ਨੇ ਤੇ ਉਹਨਾਂ ਨੂੰ ਮਿਹਰਬਾਨੀ ਕਰੋ ਅਸੀਂ ਤੇ ਕਾਟਾ ਤੇ ਲਿਖ ਬੈਠੇ ਹਰ ਸ਼ੈ ਵਲੀਮੇ ਦਾ ਟਾਈਮ ਦਿੱਤਾ ਚਲੋ ਮੈਂ ਤੁਹਾਨੂੰ ਇਤਲਾਹ ਦੇਣੀ ਸੀ ਲੇਕਿਨ ਤੁਸੀਂ ਚਾਚੂ ਤੁਸੀਂ ਤੁਹਾਡੀ ਮਿਹਰਬਾਨੀ ਕਰ ਰਹੇ ਹਾਂ ਉਹਨਾਂ ਨੂੰ ਇਹ ਦੱਸੋ ਜੱਟ ਸਾਹਿਬ ਨੂੰ ਪਿਆਰ ਨਾਲ ਗੱਲ ਕਰੋ ਅਸੀਂ ਪਿਆਰ ਨਾਲ ਯਾਰ ਮੈਂ ਅੱਲਾ ਮਾਫੀ ਦੇਵੇ ਕਿਹੜਾ ਪਾਣੀ ਰੋਲਣੇ ਆ ਉਹ ਬੂਆ ਇਹਨੇ ਤੁਹਾਡੇ ਕੋਲ ਮੇਰੀ ਗੱਲ ਨਹੀਂ ਸਮਝਦੇ ਹੈਗੇ ਉਹ ਆਪ ਇਸ ਗੱਲ ਨੂੰ ਇਸ ਨੂੰ ਸਮਝਦੇ ਆ ਉਹ ਕਿਹੜੇ ਅੱਲਾ ਮਾਫੀ ਦੇਵੇ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ ਕਿ ਤੁਸੀਂ ਇਹ ਨਾ 11 ਵਜੇ ਤੱਕ ਰੱਖ ਲਓ ਤੇ 11 ਵਜੇ ਨਹੀਂ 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 ਇੱਦਾਂ ਨਹੀਂ ਮੰਨਣਾ ਉਹਨਾਂ ਨੇ ਉਹਨਾਂ ਦਾ ਸਾਰੇ ਦਿਨ ਦਾ ਕੰਮ ਆ ਮੇਰਾ ਕੰਮ ਇਤਲਾਹ ਦੇਣਾ ਸੀਗਾ ਤੁਸੀਂ ਚਾਚੂ ਬੈਠੋ ਸਾਰੇ ਦਿਨ ਦਾ ਕੰਮ ਤੁਸੀਂ ਆਪਣਾ ਲੱਭ ਲਓ ਆਪਣਾ ਕਿੱਦਾਂ ਲੱਭ ਲਈਏ ਅਸੀਂ ਅਸੀਂ ਫਰਜ਼ ਕਰੋ ਹਾਲ ਲੱਭ ਲੈਂਦੇ ਹਾਂ ਹਾਂਜੀ ਉਹਨੂੰ ਇਨ ਟਾਈਮ ਹੁਣ ਕੱਲ ਦਾ ਦੇਣਾ ਤੇ ਪਰਸੋਂ ਬਲੀਮਾ ਆ ਹਾਂਜੀ ਹਾਂਜੀ ਕਿੱਦਾਂ ਦੱਸਾਂਗੇ ਉਹਨਾਂ ਨੂੰ ਅਸੀਂ ਪਰਸੋਂ ਜਿੱਦਾਂ ਮਰਜ਼ੀ ਦੱਸੋ ਤੁਹਾਡਾ ਮਸਲਾ ਜਨਾਬ ਸਾਡਾ ਨਹੀਂ ਆਊਟ ਆਫ ਕੰਟਰੀ ਤੱਕ ਲੋਕ ਆਉਣ ਰਹੇ ਆ ਕਰਾਚੀ ਤੱਕ ਇਸਲਾਮਾਬਾਦ ਤੱਕ ਕਿੱਦਾਂ ਅਸੀਂ ਕੱਲੇ ਕੱਲੇ ਹੁੰਦੇ ਸੀ ਦੇਖੋ ਜੀ ਤੁਹਾਡਾ ਮਸਲਾ ਚਾਚੂ ਬੈਠੋ ਤੁਸੀਂ ਇੱਕ ਮਿੰਟ ਗੱਲ ਤਾਂ ਸੁਣੋ ਤੁਸੀਂ ਤਾਂ ਬਿਲਕੁਲ ਹੀ ਸਾਡਾ ਮਸਲਾ ਸਾਡੇ ਗੱਲ ਪਾ ਕੇ ਜਾ ਨਹੀਂ ਮੇਰਾ ਕੰਮ ਸੀ ਤੁਹਾਨੂੰ ਇਤਲਾਹ ਦੇਣਾ ਨਹੀਂ ਇਤਲਾਹ ਖੈਰ ਦੀ ਵੀ ਇਤਲਾਹ ਲਿਆ ਕਰੋ ਤੁਹਾਡੇ ਤੁਸੀਂ ਤਾਂ ਬਿਲਕੁਲ ਹੀ ਮਨ ਹੱਦ ਕਰਤੀ ਹੈ ਚਾਚੂ ਦੇਖੋ ਨਾ ਉੱਥੇ ਫੰਕਸ਼ਨ ਹੁੰਦੇ ਆ ਸ਼ਾਦੀਆਂ ਦੇ ਚਾਚੂ ਚਾਚੂ ਕਰੀਏ ਨਾ ਕਿਉਂ ਘਬਰਾਇਆ ਤੁਸੀਂ ਅਸੀਂ ਅੱਲਾ ਵਾਸਤੇ ਤਾਂ ਨਹੀਂ ਬੇਟਾ ਲੈਣੇ ਬਸ ਛੱਡ ਦੇ ਅੱਬੂ ਮੈਂ ਤੁਹਾਡੀ ਵਜ੍ਹਾ ਤੋਂ ਅੱਗੇ ਬੜਾ ਲੇਟ ਆ ਅੱਬੂ ਦੇਖੋ ਚਾਚੂ ਉੱਥੇ ਸ਼ਾਦੀਆਂ ਦੇ ਹਾਲ ਫੰਕਸ਼ਨ ਬੁੱਕ ਹੁੰਦੇ ਨੇ ਉੱਥੇ ਕੋਈ ਕੁਲਾਂ ਦਾ ਖਤਮ ਤੇ ਨਹੀਂ ਨਾ ਤੁਸੀਂ ਆਪ ਦੇਖੋ ਕਿ ਉਹ ਆਪਣੇ ਘਰ ਕਰਾਉਣ ਮੇਰੀ ਗੱਲ ਸੁਣੋ ਉੱਥੇ ਤਾਂ ਜਿਹੜਾ ਬੰਦਾ ਵੀ ਆਉਣਾ ਹੈ ਉਹਨਾਂ ਦੀ ਫੌਤਗੀ ਤਾਂ ਉਹਦੀ ਤਾਂ ਗੱਡੀ ਚ ਪਈਆਂ ਹੋਣੀਆਂ 5-5 ਬੰਦੂਕਾਂ ਫਿਰ ਤੁਸੀਂ ਵੀ ਆਪਣੀਆਂ ਗੱਡੀਆਂ ਚ ਬੰਦੂਕਾਂ ਪਾ ਕੇ ਲੈ ਬੰਦੂਕਾਂ ਕਾਹਦੇ 5-5 ਕਿ ਇੰਨੀਆਂ ਬੰਦੂਕਾਂ ਕਿ ਮਕੈਨਿਕ ਮਰਿਆ ਉਹ ਮਕੈਨਿਕ ਮਰਿਆ ਉੱਥੇ ਬੰਦੂਕਾਂ ਠੀਕ ਹੁੰਦੀਆਂ ਹੈ ਕੁਲਾਂ ਤੇ ਇੰਨੀਆਂ ਬੰਦੂਕਾਂ ਕੁਲਾਂ ਦੇ ਵਿੱਚ ਕੀ ਇਸ ਤੋਂ ਬੰਦੂਕਾਂ ਲਿਆਦੀਆਂ ਵੀ ਫਰੂਟ ਕੋ ਵੱਧ ਨਾ ਖਾ ਲਓ ਨਹੀਂ ਉਹ ਦੁਸ਼ਮਣਦਾਰ ਬੰਦੇ ਨੇ ਹਰ ਬੰਦਾ ਦੁਸ਼ਮਣਦਾਰ ਹੋਇਆ ਲੇਕਿਨ ਸਾਡੇ ਨਾਲ ਭਾਜੀ ਕੀ ਤਾਂ ਦੁਸ਼ਮਣੀ ਦਾ ਤਲਕ ਹੋਇਆ ਚਾਚੂ ਕੈਸੀ ਗੱਲ ਕਰਨ ਦਾ ਤੁਸੀਂ 15 ਦਿਨ ਪਹਿਲੇ ਦਾ ਬੁੱਕ ਕਰਾਇਆ ਚਾਚੂ
ਤੇ ਹੁਣ ਉਹ ਇੰਨੀਆਂ ਤੁਸੀਂ ਬੰਦੂਕਾਂ ਦੱਸੀ ਜਾਂਦੇ ਉੱਥੇ ਕਿ ਦਾਣਿਆਂ ਦੀ ਜਗ੍ਹਾ ਗੋਲੀਆਂ ਪੜਨੀਆਂ ਉਹਨਾਂ ਨੇ ਏਡੇ ਜ਼ਾਲਮ ਲੋਕ ਤੁਸੀਂ ਉਹਨਾਂ ਨੂੰ ਸਮਝਾਓ ਤੁਹਾਡੀ ਗੱਲ ਸਮਝਣਗੇ ਯਾਰ ਮੇਰੀ ਚਾਚੂ ਤੂੰ ਕਰੀ ਜਾਂਦਾ ਹੁਣ ਫੌਤਗੀ ਦਾ ਕੋਈ ਪਤਾ ਹੁੰਦਾ ਕਿਹੜੇ ਟਾਈਮ ਹੋ ਜਾਣੀ ਅੱਲਾ ਦੇ ਕੰਮ ਆ ਹੁਣ ਬੰਦਾ ਮਰ ਗਿਆ ਉੱਥੇ ਸਾਡਾ ਵੀ ਤੇ ਅੱਲਾ ਦਾ ਕੰਮ ਆ ਅਸੀਂ ਜਦੋਂ ਪੈਸੇ ਦੇ ਕੇ ਆਏ ਆ ਸਮਝ ਲੱਗੀ ਕਿ ਮੇਰਾ ਕੰਮ ਸੀ ਸੁਨੇਹਾ ਦੇਣਾ ਜੀ ਬਸ ਚਾਚੂ ਤੁਹਾਡੇ ਨਾਲ ਤੇ ਸਾਡੀ ਗੱਲ ਹੀ ਕੋਈ ਨੀ ਅਸੀਂ ਤੇ ਜੱਟ ਸਾਹਿਬ ਨਾਲ ਗੱਲ ਕੀਤੀ ਮੇਰਾ ਕੰਮ ਸੀ ਭਾਜੀ ਤੁਹਾਨੂੰ ਦੱਸਣਾ ਤੁਹਾਨੂੰ ਕਿਸੇ ਨਾਲ ਰੌਲੇ ਤੋਂ ਬਚਾਉਣਾ ਉਹ ਨਾ ਹੋਵੇ ਉਧਰੋਂ ਤੁਸੀਂ ਮਤਲਬ ਕਿ ਤਿਆਰ ਹੋ ਕੇ ਤੁਹਾਡੇ ਮੁੰਡੇ ਦਾ ਵਿਆਹ ਆ ਤੁਸੀਂ ਅੱਗੇ ਅੱਗੇ ਫਿਰਦੇ ਹੋਵੋ ਪੈਸੇ ਹੱਥ ਚ ਫੜ ਕੇ ਤਾਂ ਅਗਲੇ ਬੰਦੇ ਨੇ ਏਦਾਂ ਕਰਕੇ ਤੁਹਾਡਾ ਗਰੇਬਾਨ ਫੜ ਕੇ ਤੁਹਾਨੂੰ ਸਿਰ ਧਰੂ ਰਿਹਾ ਹੋਵੇ ਅਗਲਾ ਬੰਦਾ ਤੂੰ ਧਰੋਇਆ ਉਹਨਾਂ ਨਾਲ ਤਾਂ ਨੀ ਤੂੰ ਹੈਗਾ ਨਹੀਂ ਉਹ ਜਿਹਨਾਂ ਦੇ ਘਰ ਫੌਤਗੀ ਹੋਈ ਹੈ ਆ ਤੇਰਾ ਖਿਚੜਾ ਦੇਣ ਜੀ ਦੱਸਦਾ ਨਹੀਂ ਭਾਜੀ ਗੰਨਾ ਵਾਲੇ ਤੇਰੇ ਕੁਛ ਲੱਗਦੇ ਆ ਤੈਨੂੰ ਪਤਾ ਮੈਂ ਕੌਣ ਆ ਭਾਜੀ ਅਸੀਂ ਮੁਲਾਜ਼ਮ ਬੰਦੇ ਤੈਨੂੰ ਮੇਰਾ ਪਤਾ ਮੈਂ ਕੌਣ ਆ ਭਾਈ ਤੁਸੀਂ ਸਾਹਿਬ ਆ ਸਾਡੇ ਵਾਸਤੇ ਕਿਸ ਹਿਸਾਬ ਦੇ ਨਾਲ ਇੰਜ ਫੜਿਆ ਨਹੀਂ ਮੈਂ ਤੁਹਾਨੂੰ ਮਿਸਾਲ ਦਿੱਤੀ ਹੈ ਕਿ ਅਗਲਾ ਬੰਦਾ ਮੈਂ ਤੇਰੇ ਸਿਰ ਜੇਟ ਮਾਰ ਕੇ ਕਮਾ ਵੀ ਆ ਮਿਸਾਲ ਤੈਨੂੰ ਵੀ ਦੇ ਦਵਾਂ ਤੇਰੇ ਖੂਨ ਵਗਦਾ ਫਿਰ ਮੈਂ ਕਮਾ ਮਿਸਾਲ ਦਿੱਤੀ ਚਲੋ ਭਾਜੀ ਮੈਂ ਸਿਰਫ ਇੰਨੀ ਗੱਲ ਕਹੀ ਹੈ ਕਿ ਉਹ ਐਦਾਂ ਫੜ ਕੇ ਨਹੀਂ ਚਾਚੂ ਫੜੀ ਦਾ ਹੁੰਦਾ ਤੁਸੀਂ ਕਰਨ ਦੇ ਬਾਬੂ ਚਲੋ ਕੋਈ ਗੱਲ ਨੀ ਉਹ ਤੁਹਾਨੂੰ ਦੱਸਣ ਡਏ ਨੇ ਲੇਕਿਨ ਦੱਸੇ ਨੇ ਗੱਲ ਕਿੰਜ ਕਰੀ ਦੀ ਹੈ ਭਾਜੀ ਮਿਸਾਲ ਹੁਣ ਮੈਂ ਤੁਹਾਨੂੰ ਇਹ ਦੇ ਰਿਹਾ ਕਿ ਕੱਲ ਨੂੰ ਅਗਲਾ ਬੰਦਾ ਹੀ ਤੁਹਾਡਾ ਫੜੇ ਦਾ ਗਰੇਬਾਨ ਉੱਥੇ ਵਿਆਹ ਦੇ ਵਿੱਚ ਨਹੀਂ ਸਮਝਾ ਸਕਦਾ ਤੂੰ ਉਹ ਜਿਹੜੇ ਗੰਨਾ ਗੁੰਨਾ ਵਾਲੇ ਆ ਰਹੇ ਉਹਨਾਂ ਨਾਲ ਆ ਤੂੰ ਕਿ ਨਹੀਂ ਭਾਜੀ ਅਸੀਂ ਸ਼ਾਦੀ ਹਾਲ ਦੇ ਮੁਲਾਜ਼ਮ ਆ ਤੂੰ ਚੰਗਾ ਭਲਾ ਮੈਨੂੰ ਹਿਲਾ ਕੇ ਰੱਖ ਦਿੱਤਾ ਆ ਉਹਨਾਂ ਨੇ ਪਤਾ ਨੀ ਹਿਲਾਉਣਾ ਕਿ ਨਹੀਂ ਹਿਲਾਉਣਾ ਨਹੀਂ ਮੈਂ ਤਾਂ ਮਿਸਾਲ ਦਿੱਤੀ ਪਤਾ ਵੀ ਆ ਮੈਂ ਕੌਣ ਆ ਤੁਹਾਡਾ ਨਾਮ ਮੀਆਂ ਅਫਜ਼ਲ ਸਦੀ ਦਾ ਨਾਂ ਆ ਸਦੀ ਦਾ ਸਮਝ ਲੱਗੀ ਕਿ ਤੁਹਾਡਾ ਕੀ ਮਾਰਕੀਟ ਦੇ ਵਿੱਚ ਜਾ ਕੇ ਪੁੱਛ ਲਾ ਸਦੀ ਕੌਣ ਸਦੀ ਮੇਰਾ ਭਾਣਜਾ ਆ ਉਹ ਸਦੀ ਹੁੰਦੀ ਤੈਨੂੰ ਸਦੀ ਦਾ ਨਹੀਂ ਪਤਾ ਨਹੀਂ ਨਹੀਂ ਤੁਸੀਂ ਕਹਿ ਰਹੇ ਤੈਨੂੰ ਸਦੀ ਦਾ ਪਤਾ ਲੱਗ ਗਿਆ ਸਦੀ ਦਾ ਤੈਨੂੰ ਪਤਾ ਨਹੀਂ ਲੱਗਾ ਤੁਸੀਂ ਕਹਿ ਰਹੇ ਮੀਆਂ ਅਫਜ਼ਲ ਜਿਹੜਾ ਆ ਸਦੀ ਦਾ ਨਾਂ ਇੱਕ ਸਦੀ ਦਾ ਨਾਂ ਅੱਬੂ ਜੀ ਦਾ ਨਾਂ ਚਾਚੂ ਤੁਹਾਡਾ ਨਾਂ ਕੀ ਹੈ ਇਹਨਾਂ ਦਾ ਨਾਂ ਹੀ ਗੱਲ ਤੇਰੇ ਸੱਟ ਲੱਗੀ ਆ ਮੀਆਂ ਅਫਜ਼ਲ ਮੇਰਾ ਨਾਂ ਆ ਤੇ ਤੁਸੀਂ ਕਹਿ ਰਹੇ ਸਦੀ ਕੌਣ ਆ ਸਦੀ ਮੇਰਾ ਭਾਣਜਾ ਆ ਉਹ ਦੁਬਈ ਹੁੰਦਾ ਆ ਅੱਛਾ ਗੱਲ ਮੁਕਾ ਉਹਦਾ ਨਾਂ ਆ ਇਹ ਪਾਗਲ ਜਿਹਾ ਬੰਦਾ ਹਾਂਜੀ ਉਹਦਾ ਨਾਂ ਆ ਅੱਛਾ ਅੱਛਾ ਤੁਸੀਂ ਵੀ ਉਹ ਵੀ ਆਏਗਾ ਵਿਆਹ ਤੇ ਮੇਰਾ ਨਾਂ ਆ ਮੀਆਂ ਅਫਜ਼ਲ ਅੱਛਾ ਸਮਝ ਲੱਗੀ ਕਿ ਨਹੀਂ ਮਾਰਕੀਟ ਚ ਅੱਠਾਂ ਬਾਜ਼ਾਰਾਂ ਚ ਘੰਟਾ ਘਰ ਪੁੱਛ ਲਾ ਭਾਜੀ ਹੋਏਗਾ ਤੁਹਾਡਾ ਨਾਮ ਮੀਆਂ ਅਫਜ਼ਲ ਅਗਲਿਆਂ ਨੂੰ ਤਾਂ ਨਾ ਪਤਾ ਅਗਲਿਆਂ ਨੂੰ ਨਹੀਂ ਪਤਾ ਅਗਲਿਆਂ ਨੂੰ ਜਾ ਕੇ ਦੱਸ ਵੀ ਅਗਲੇ ਨੇ ਜ਼ੁਬਾਨ ਕੀਤੀ ਹੈ 3000 ਬੰਦਾ ਆ ਰਿਹਾ ਜਿਹੜਾ ਬੰਦਾ ਮੇਰੇ ਨਾਲ 3000 ਆਉਣਾ ਆ ਉਹ ਬੰਦਾ ਫਜ਼ੂਲ ਨਹੀਂ ਜੇ ਉੱਥੇ ਗੰਨਾ ਵਾਲਿਆਂ ਨੇ ਆਉਣਾ ਰਿਪੀਟਰਾਂ ਨੇ ਆਉਣਾ ਮੇਰੇ ਬੰਦਿਆਂ ਨੇ ਵੀ ਆਉਣਾ ਉੱਥੇ ਅੱਛਾ ਤੁਹਾਡੇ ਬੰਦੇ ਕੌਣ ਨੇ ਮੇਰੇ ਬੰਦੇ ਸ਼ਰੀਫ ਆਦਮੀ ਆ ਸਮਝ ਲੱਗੀ ਕਿ ਕਿਉਂ ਬਿਸਤ ਕਰਾਉਣਾ ਸਾਰਿਆਂ ਨੂੰ ਮੁਅੱਜ਼ਜ਼ ਲੋਕਾਂ ਨੂੰ ਵੀ ਨਾਲ ਤੁਸੀਂ ਆਪ ਲਿੱਤਰ ਖਾਣੇ ਨਾਲੇ ਆਪਣੇ ਮੁੰਡੇ ਨੂੰ ਲਿੱਤਰ ਪਾਉਣੇ ਨਾਲ ਆਪਣੇ ਸ਼ਰੀਫ ਬੰਦਿਆਂ ਨੂੰ ਲਿੱਤਰ ਪਾਉਣੇ ਕਿਉਂ ਲਿੱਤਰ ਕੇ ਪਾਉਣੇ ਲਿੱਤਰ ਹੀ ਪਾਉਣੇ ਅਗਲਿਆਂ ਦੇ ਜਿਲੇ ਚੋਰੀ ਵਾਲੇ ਦਾ ਕਫਨ ਲਾ ਲਿਆ ਤੁਸੀਂ ਤੇ ਕਫਨ ਲਾ ਲਿਆ ਸੀ ਤੁਸੀਂ ਤੇ ਫਰੂਟ ਚੋਰੀ ਚੁੱਕ ਲਿਆ ਸੀ ਅੱਬੂ ਤੁਸੀਂ ਤੇ ਕਹਿੰਦੇ ਆ ਵਿਆਹ ਤੇ ਸਲਾਮੀਆਂ ਪੈਂਦੀਆਂ ਚਾਚੂ ਕਹਿ ਰਹੇ ਲਿੱਤਰ ਪੈਣੇ ਆ ਖੁਦਾਇਆ ਤੁਸੀਂ ਸਮਝਦਾਰ ਬੰਦੇ ਕਾਰੋਬਾਰੀ ਬੰਦੇ ਆ ਤੁਹਾਨੂੰ ਗੱਲ ਸਮਝ ਨਹੀਂ ਆਉਣ ਡਈ ਕਿ ਅਗਲਿਆਂ ਦੇ ਅੱਜ ਫੌਤਗੀ ਹੋਣ ਡਈ ਹੈ ਪਰਸੋਂ ਤੋਂ ਤੁਹਾਡੀ ਉੱਥੇ ਵਲੀਮਾ ਹੋਣਾ ਉਧਰੋਂ ਉਹਨਾਂ ਦੇ ਪ੍ਰਾਹੁਣੇ ਉੱਥੇ ਹਾਲੇ ਤਾਂ ਗਏ ਵੀ ਨਹੀਂ ਫੌਤਗੀ ਤੋਂ ਹਾਲੇ ਤਾਂ ਕੱਪੜ ਨਹੀਂ ਮੈਲਾ ਹੋਇਆ ਹਾਲੇ ਤਾਂ ਉਹਦੀ ਕਬਰ ਦੀ ਮਿੱਟੀ ਨਹੀਂ ਸੁੱਕਣੀ ਜਿਲੇ ਤੁਸੀਂ ਉੱਥੇ ਬੈਂਡ ਖੁਸ਼ੀਆਂ ਚੜ੍ਹ ਚੜ੍ਹ ਉਹ ਹੁਣ 22 ਦਿਨ ਨਾਲ ਮਿੱਟੀ ਸੁੱਕੇ ਤੇ ਅਸੀਂ ਬਰਾਤ ਰੋਕ ਲਈਏ ਮੀਂਹ ਪੈਂਦਾ ਹੋਵੇ ਉਹਦੀ ਮਿੱਟੀ ਨਾਲ ਸੁੱਕੇ ਅਸੀਂ ਕੀ ਕਰੀਏ ਉਹ ਉੱਤੋਂ ਗਿੱਲੀ ਗਿੱਲੀ ਲਾ ਦੇਣ ਜਿਹੜੀ ਸੁੱਕੀ ਉਹਨਾਂ ਨੂੰ ਚਾਚੂ ਅਸੀਂ ਅਸਲ ਚ ਸਾਰੇ ਰਿਸ਼ਤੇਦਾਰ ਤੁਸੀਂ ਕਿਹੜੀ ਗੱਲ ਕਰਨ ਦੇ ਉਹਦੀ ਮਿੱਟੀ ਦੀ ਸੁੱਕੀ ਉਹਦਾ ਕਫਨ ਨਹੀਂ ਅਜੇ ਮੈਲਾ ਹੋਇਆ ਉਹਨੂੰ ਮੈਲਾ ਪਵਾ ਕੇ ਭੇਜ ਦੇਣਾ ਮੈਂ ਹਿਸਾਬ ਲਾ ਲਿਆ ਤੁਹਾਡਾ ਜਿੱਦਾਂ ਦੇ ਤੁਸੀਂ ਦੋਨੋਂ ਪਿਓ ਪੁੱਤ ਆ ਨਾ ਤੁਸੀਂ ਉੱਥੇ ਲਿੱਤਰ ਪਰੇਟ ਕਰਵਾਉਣੀ ਹੈ ਕਿਉਂ ਮੇਰਾ ਪੁੱਤਰ ਮਾਸ਼ਾਅੱਲਾ ਉਹ ਯਾਰ ਤੂੰ ਨੈਣ ਨਕਸ਼ ਦੇ ਢਿੱਲੇ ਛੱਡ ਤੈਨੂੰ ਕੀ ਤਕਲੀਫ ਆ ਬਕਵਾਸ ਕਰੀ ਜਾਂਦਾ ਹੈ ਮੈਂ ਕਹਿੰਦਾ ਪਿਆਰ ਨਾਲ ਅੱਬਾ ਜੀ ਗੱਲ ਪਿਆਰ ਨਾਲ ਮੈਂ ਕਦੋਂ ਉਹਨੂੰ ਫੜ ਕੇ ਘਰੀਸਣ ਡਿਆ ਵੀ ਤੇਰੇ ਬੰਦਿਆਂ ਨੂੰ ਛੱਡਾਇਆ ਮੈਂ ਚਲੋ ਲੱਗੇਗਾ ਪਤਾ ਤੁਹਾਨੂੰ ਹਾਂ ਜਿਹੜੇ ਪਿਓ ਪੁੱਤ ਨੂੰ ਫੜ ਕੇ ਉਹਨਾਂ ਨੇ ਧਰੂਆ ਨਾ ਐਦਾਂ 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 ਕਿਉਂ ਧਰੂਣਾ ਅਸੀਂ ਕੀ ਗੱਲ ਆ ਚਾਚੂ ਮੈਂ ਤੇ ਕੋਈ ਗੱਲ ਵੀ ਨਹੀਂ ਕਰ ਰਿਹਾ ਬਾਈ ਜੀ ਜਨਾ ਜਿਹੜਾ ਮੰਜਾ ਨਹੀਂ ਮਸੀਤੋਂ ਲੈ ਕੇ ਦਿੱਤਾ ਉਹਨੂੰ ਸਾਨੂੰ ਕਿਉਂ ਧੂਣਾ ਉਹਨੇ ਬਈ ਕੈਸੀ ਗੱਲ ਕਰੀ ਜਾਂਦੇ ਤੁਸੀਂ ਕੂਲ ਡਾਊਨ ਅੱਬੂ ਕੂਲ ਡਾਊਨ ਹਾਂਜੀ ਜੱਟ ਸਾਹਿਬ ਇਹਨੂੰ ਫੋਨ ਆ ਜਾਂਦਾ ਪਤਾ ਨਹੀਂ ਖਰਾਬ ਆ ਫੋਨ ਇਹਦਾ ਹਾਂਜੀ ਅੱਛਾ ਅੱਛਾ ਚਲੋ ਚਲੋ ਠੀਕ ਹੈ ਠੀਕ ਹੈ ਠੀਕ ਹੈ ਓਕੇ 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 ਬੜੀ ਮਿਹਰਬਾਨੀ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਲਓ ਜੀ ਤੁਹਾਨੂੰ ਮੁਬਾਰਕ ਹੋਵੇ ਜੱਟ ਸਾਹਿਬ ਮੰਨ ਗਏ ਨੇ ਜੀ ਕਿਤੇ ਦਿਲ ਚ ਰਹਿਮ ਆਇਆ ਨਾ ਉਹ ਫੋਨ ਤੋਂ ਬਾਅਦ ਲਓ ਜੀ ਹੁਣ ਮੈਂ ਨਾ ਹੀ ਇੱਦਾਂ ਦੇ ਬੰਦੇ ਦਾ ਲੈ ਲਿਆ ਉਹਨਾਂ ਨੂੰ ਪਤਾ ਸੀ ਸ਼ੁਕਰ ਹੈ ਸ਼ੁਕਰ ਹੈ ਵੀ ਬੰਦੇ ਖਲੋਂਦੇ ਆ ਸਮਝ ਆ ਗਈ ਗੱਲ ਅੱਬੂ ਚਾਚੂ ਨੂੰ ਵੀ ਨਾਲ ਹੀ ਲੈ ਕੇ ਚੱਲੀਏ ਜੱਟ ਸਾਹਿਬ ਕਹਿੰਦੇ ਜੀ ਕੋਈ ਰੌਲਾ ਨਹੀਂ ਹੈਗਾ ਐਸਾ ਤੇ ਅੱਜ ਇਹਨਾਂ ਦਾ ਵਿਆਹ ਹੈ ਨਾ ਉਹਨਾਂ ਨੂੰ ਕਹਿ ਦਈਓ ਸਾਡਾ 6000 ਬੰਦਾ ਆਉਣਾ ਹੈ ਉਹਦੀ ਰੋਟੀ ਵੀ ਉਹੀ ਪਕਾ ਲੈਣਾ ਜੀ ਕੌਣ ਜੀ ਤੁਸੀਂ ਜਿਹੜਾ ਫੌਤਗੀ ਤੇ ਆਉਣਾ ਜੀ ਫੌਤਗੀ ਤੇ ਆਉਣਾ ਕਹਿੰਦੇ ਜੀ ਤੁਹਾਡਾ ਜਿਹੜਾ ਮਹਿਮਾਨ
9000 ਕਹਿੰਦੇ ਪਏ ਆ ਕਿ ਜੀ ਜਿਹੜਾ ਉਹਨਾਂ ਦਾ 9000 ਬੰਦਾ ਆਣਾ ਵਾ ਤੇ ਤੁਸੀਂ ਵੀ ਰੋਟੀ ਉਹਨਾਂ ਨੂੰ ਤੁਸੀਂ ਵੀ ਖਵਾ ਦਿਓ ਜਿਹੜੀ ਅਸੀਂ 3000 ਖਲੋਣੀ ਆ ਉਹਦੇ 6000 ਨੂੰ ਵੀ ਅਸੀਂ ਖਲੋਣੀ ਹਾਂਜੀ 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 ਕਿਉਂ ਅਸੀਂ ਕੀ ਗੱਲ ਹੋਈ ਅਸੀਂ ਉਹਨੂੰ ਮਾਰਿਆ ਨਹੀਂ ਨਹੀਂ ਬਸ ਇਹ ਉਹ ਇਦਾਂ ਮੰਨ ਗਏ ਨੇ ਨਾ ਮੁਬਾਰਕ ਹੋਵੇ ਤੁਹਾਨੂੰ ਗੱਲ ਬਣਦੀ ਨਹੀਂ ਲਓ ਜੀ ਤੁਹਾਨੂੰ ਮੁਬਾਰਕ ਹੋਵੇ ਹੁਣ ਤੁਹਾਡਾ ਮੁਬਾਰਕ ਦੀ ਤੂੰ ਛੱਡੋ ਤੁਸੀਂ ਤਾਂ ਗੱਲ ਕਰ ਗਏ ਉਹਨਾਂ ਦਾ ਅੱਬਾ ਦਫਨਾਤਾ ਚਾਚੂ ਹਾਂਜੀ ਹਾਂਜੀ ਤੇ ਫਿਰ ਅੱਬੇ ਹੋਣਾ ਦੀ ਵੀ ਤੁਸੀਂ ਕਿਤੇ ਰੱਖੋ ਤਿਆਰੀ ਅੱਬੂ ਗੱਲ ਤੇ ਵੇਖੋ ਕਿਹੜੀ ਲੋਰ ਜੇ ਮੰਨੀ ਆ ਤੇ ਹੈਗੀ ਇਧਰੋਂ ਸਲਾਮੀਆਂ ਦਾ ਟਾਈਮ ਹੋਣਾ ਆ ਹੈ ਉਧਰੋਂ ਉਹਨਾਂ ਦੀ ਭੁੱਖੀਆਂ ਰੋਂਦੀਆਂ ਆਉਂਦੀਆਂ ਹੁਣ ਵਾਹ ਜੀ ਵਾਹ ਮੁਬਾਰਕ ਵੀ ਮੇਰੇ ਮੁੰਡੇ ਨੂੰ ਦੇਈ ਜਾਣ ਨਾਲੋਂ ਨੀ ਵੀ ਕਹੀਏ ਬੜਾ ਅਫਸੋਸ ਹੋਇਆ ਨਹੀਂ ਉਹ ਫਿਰ ਏਦਾਂ ਕਿ ਉਹਨਾਂ ਦੇ ਪਰਾਉਣੇ ਤੁਹਾਡੇ ਪਰਾਉਣੇ ਆਪਸ ਚ ਰਲ ਮਿਲ ਜਾਣ ਰਲ ਮਿਲ ਗਏ ਇਹ ਤਾਂ ਗੱਲ ਹੀ ਨਹੀਂ ਬਣਦੀ ਹੈਗੀ ਨਾਲੇ ਮੁੰਡੇ ਦਾ ਮੂੰਹ ਵੇਖਣ ਨਾਲੇ ਕਹਿਣਾ ਹਾਏ ਹਾਏ ਤਾਂ ਕਿੰਨਾ ਰੂਪ ਚੜਿਆ ਆ ਗੱਲ ਤੇ ਮਿਲਦੀ ਨੀ ਵੀ ਇੱਕ ਪਾਸੇ ਖੁਸ਼ੀ ਹੈ ਇੱਕ ਪਾਸੇ ਬੰਦਾ ਮਰਿਆ ਹੈ ਹਾਂਜੀ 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 ਕਿੱਦਾਂ ਅਸੀਂ ਰਲ ਕੇ ਬਹਿ ਜਾਾਂਗੇ ਬਸ ਇਹ ਆ ਉਹਨਾਂ ਦੇ ਮਹਿਮਾਨਾਂ ਨੇ ਤੇ ਜਦੋਂ ਸਾਡੇ ਲਾਉਣਾ ਆ ਹਾਂਜੀ ਉਹਨਾਂ ਨੇ ਤਾਂ ਉਹੀ ਗੱਲ ਕਰਨੀ ਹੈ ਕਿਹੜੀ ਉਹਨਾਂ ਨੇ ਬੰਦੇ ਮਰੇ ਦੀ ਹਾਂ ਵੀ ਇੱਧਰ ਆ ਕੇ ਵੇਖਣਾ ਹੁਣ ਅਸੀਂ ਬੈਠੇ ਆ ਹਾਂਜੀ ਸਮਝਿਆ ਸੰਤ ਸਾਡੇ ਤੇ ਖੁਸ਼ੀਆਂ ਦਾ ਟਾਈਮ ਹਾਂਜੀ ਇਧਰੋਂ ਬਾਜਾ ਵੱਜਣਾ ਹੈ ਹਾਂਜੀ ਉਧਰੋਂ ਤਿੰਨ ਭੈਣਾਂ ਆਉਂਦੀਆਂ ਰੋਂਦੀਆਂ ਆਉਂਦੀਆਂ ਹੋਣੀਆਂ ਹਾਂਜੀ ਤੇ ਬੰਦ ਬਾਜਾ ਉਹਦੇ ਇਤਰਾਮ ਚ ਬੰਦ ਕਰਵਾਵਾਂਗੇ ਨਹੀਂ ਚਲੋ ਰਲ ਰਲਦਾ ਮਿਲਦਾ ਰਲਦਾ ਮਿਲਦਾ ਤਾਂ ਬਣਦਾ ਹੀ ਨਹੀਂ ਚਾਚੂ ਕਿੱਦਾਂ ਹੋਊਗਾ ਰਲਦਾ ਮਿਲਦਾ ਇਧਰੋਂ ਭਾਂਡਿਆਂ ਦੇ ਪੈਸੇ ਸਾਡੇ ਵੱਲੋਂ ਲੈਣ ਆਉਣ ਵੇਟਰ ਹਾਂਜੀ ਨਾਲ ਮੰਜੇ ਦੇ ਪੈਸੇ ਵੀ ਮੰਗਣ ਰਲਦਾ ਮਿਲਦਾ ਜੇ ਰਲਦਾ ਮਿਲਦਾ ਤਾਂ ਹੈ ਹੀ ਨੀ ਯਾਰ ਇੱਕ ਜਨਾਜ਼ੇ ਵਾਲਾ ਮੰਜਾ ਆ ਇੱਕ ਘਰ ਵਾਲਾ ਆ ਤੁਸੀਂ ਕਿਤੇ ਕਹੀਏ ਨਾ ਰਲਦਾ ਆ ਚਲੋ ਰਲ ਮਿਲ ਕੇ ਮੁੰਡੇ ਦੇ ਗਾਨਾ ਬੰਨਣਾ ਆ ਉਹਦੇ ਅੰਗੂਠੇ ਬੰਨੇ ਆ ਮਰਨ ਵਾਲੇ ਦੇ ਰਲਦਾ ਇਹ ਆਪਸ ਚ ਗੱਲ ਅੱਬੂ ਜੀ ਉਹ ਮਰਨ ਵਾਲੇ ਦੇ ਨਾਲ ਮੇਰਾ ਤੇ ਨਾਲ ਨਾਲ ਰਲਦਾ ਕੰਮ ਰਲਦਾ ਇਹ ਪਰੌਣੇ ਨਹੀਂ ਰਲਾਉਣੇ ਚਾਹੀਦੇ ਇਹ ਚਲੋ ਗੁਜ਼ਾਰਾ ਹੀ ਕਰਨਾ ਨਾ ਚਾਰ ਚਾਰ ਨੀਮੇ ਦੀ ਰੋਟੀ ਮੈਂ ਦੇਵਾਂਗਾ ਠੀਕ ਹੈ ਉਹ ਆ ਕੇ ਉਹ ਕਹਿ ਦੇਣ ਜੀ ਅਸੀਂ ਦੇਵਾਂਗੇ ਸਾਡੀ ਸਾਡੀ ਬਣਦੀ ਹੈ ਨਾਨਕਿਆਂ ਦੀ ਪੱਤੀ ਉਹ ਪੱਤੀ ਕਹੀ ਜਿਹੜਾ ਅਸੀਂ ਬਲੀਮਾ ਕਹੀਏ ਇਹ ਤਾਂ ਲਫ਼ਜ਼ ਹੀ ਨਹੀਂ ਰਲਦਾ ਸ਼ਗਨਾਂ ਦਾ ਟਾਈਮ ਆ ਮੇਰਾ ਮੁੰਡਾ ਤਾਂ ਅੱਗੇ ਮਈਏ ਤਰਗਾ ਹੋਇਆ ਇੰਨਾ ਲੇਟ ਉਹਦਾ ਵਿਆਹ ਹੋਇਆ ਮੁੰਡੇ ਦਾ ਹੱਦ ਹੋ ਗਈ ਹੈ ਚਾਚੂ ਉਹਨਾਂ ਨੂੰ ਸਮਝਾਓ ਕਿਤੇ ਹੋਰ ਬਣਦਾ ਹੀ ਨਹੀਂ ਕਾਕਾ ਜਿੱਦਾਂ ਇਹ ਕਹਿਣ ਡਏ ਆ 6000 ਬੰਦੇ ਦੀ ਰੋਟੀ ਦਿਲ ਕਰ ਅਸੀਂ ਸਵੇਰੇ ਅੱਬੂ ਦਾ ਬੰਦੋਬਸਤ ਕਰਦੇ ਫਿਰੀਏ ਚਲੋ ਕੋਈ ਗੱਲ ਆ ਕੋਈ ਰਲਦੀ ਮਿਲਦੀ ਗੱਲ ਕਰ ਲਓ ਚਾਚੂ ਅਸੀਂ ਮੁੰਡੇ ਨੂੰ ਹਾਰ ਪਾਉਣੇ ਆ ਉਹ ਕਲਮੇ ਵਾਲੀਆਂ ਚਾਦਰਾਂ ਚੁੱਕੀ ਫਿਰ ਅੱਬੂ ਕੀ ਹੋ ਗਿਆ ਤੁਹਾਨੂੰ ਕੋਈ ਟਾਈਮ ਕਬੂਲੀਅਤ ਦਾ ਨਹੀਂ ਹੁੰਦਾ ਅੱਬੂ ਬੇਟਾ ਬਣਦਾ ਹੀ ਨਹੀਂ ਚਾਚੂ ਤੁਸੀਂ ਇੱਕ ਮੌਤਗੀ ਹੋਈ ਹੈ ਸਾਹਮਣੇ ਉਦੋਂ ਅਸੀਂ ਸਾਡਾ ਸ਼ਗਨਾਂ ਦਾ ਟਾਈਮ ਆ ਇਹ ਰਾਣਾ ਸਾਹਿਬ ਬਣਦੀਆਂ ਗੱਲਾਂ ਤੁਸੀਂ ਉਹ ਮੇਰੀ ਗੱਲ ਸੁਣੋ ਕਿ ਬਣਦਾ ਜਾਂ ਨਹੀਂ ਬਣਦਾ ਇਹ ਹੈ ਕਿ ਉਧਰੋਂ ਤੁਸੀਂ ਵੇਲਾਂ ਕਰਾਈ ਜਾਈਓ ਤੇ ਉਧਰੋਂ ਜੇ ਕੋਈ ਰੋਂਦੀ ਮਾਈ ਆਵੇ ਤੇ ਉਹਦੇ ਗੱਲ ਲੱਗ ਕੇ 2 ਮਿੰਟ ਰੋਏ ਤੇ ਉਸ ਤੋਂ ਬਾਅਦ ਫੇਰ ਸ਼ੁਰੂ ਹੋ ਗਏ ਆਪਣੇ ਕੰਮ ਗੱਲ ਲੱਗ ਕੇ ਰੋਈਏ ਠੀਕ ਹੈ ਕਿ ਨਹੀਂ ਅਗਲੇ ਸਾਡੇ ਤੇ ਪਰਚਾ ਕਰਾ ਦੇਣ ਕਾਹਦਾ ਉਹ ਮਾਈ ਸਾਡੀ ਕੁਝ ਲੱਗਦੀ ਹੀ ਨਹੀਂ ਹੈਗੀ ਅਸੀਂ ਉਹਦੇ ਗੱਲ ਕਿੱਦਾਂ ਲੱਗ ਜਾਾਂਗੇ ਉਹ ਦੁੱਖ ਤਾਂ ਸਭ ਦੇ ਸਾਂਝੇ ਹੁੰਦੇ ਨੇ ਸ਼ਗਨਾਂ ਦਾ ਟਾਈਮ ਹੋਵੇ ਮੈਂ ਮਾਈ ਦੇ ਕੇਸ ਚ ਅੰਦਰ ਹੋਇਆ ਹੋਵਾਂ ਚਲੋ ਕੋਈ ਰਲਦਾ ਮਿਲਦਾ ਜਾ ਕਰ ਲੋ ਰਲਦਾ ਮਿਲਦਾ ਇਹ ਹੀ ਆ ਵੀ ਠੀਕ ਹੈ ਕਿ ਨਹੀਂ ਉਹਦੀ ਕਬਰ ਦੇ ਉੱਤੇ ਨਾ ਇਹਦਾ ਸ਼ਗਨ ਦਾ ਮੰਜਾ ਡਾ ਦਿੰਦੇ ਆ ਅੱਬੂ ਜੀ ਕੀ ਹੋ ਗਿਆ ਤੁਸੀਂ ਨਹੀਂ ਰਲਦਾ ਮਿਲਦਾ ਕਹੀ ਜਾਣ ਡਿਆ ਯਾਰ ਜੇ ਵਿਆਹ ਤੁਸੀਂ ਕਰਨ ਹੀ ਲੱਗੇ ਆ ਤੇ ਦੇਖੋ ਨਹੀਂ ਉਹ ਤਾਂ ਵੇਖ ਸਹੀ ਅਖੇ ਰਲਦਾ ਮਿਲਦਾ ਕਰ ਲੋ ਰਲਦਾ ਮਿਲਦਾ ਕਰ ਲੋ ਯਾਰ ਇਹ ਗੱਲ ਨਹੀਂ ਬਣਦੀ ਹੈਗੀ ਇਹ ਮਹਿਮਾਨ ਇਕੱਠੇ ਨਹੀਂ ਹੋ ਸਕਦੇ ਹੈ ਕਿਉਂ ਇਹ ਨਹੀਂ ਹੋ ਸਕਦਾ ਨਹੀਂ ਤੁਸੀਂ ਉਹਨਾਂ ਨੇ ਭੁੰਜੇ ਬਿਠਾ ਕੇ ਖੋਣਾ ਹੁੰਦਾ ਤੁਸੀਂ ਵੀ ਆਪਣੇ ਜਿਹੜੇ ਬਲੀਮੇ ਵਾਲੇ ਭੁੰਜੇ ਬਿਠਾ ਦਈਓ ਕੌਲੀਆਂ ਚ ਪਾ ਦਈਓ ਉਹਨਾਂ ਨੂੰ ਰਾਣਾ ਜਾਣਦੇ ਤੇਰੀ ਮਿਹਰਬਾਨੀ ਆ ਤੂੰ ਇੰਨਾ ਮਰਨ ਦਾ ਜ਼ਿਕਰ ਕਰੀ ਜਾਂਦਾ ਮੈਂ ਮੁੰਡੇ ਵਾਲੇ ਵੇਖਦਾ ਮੇਰਾ ਮੁੰਡਾ ਮੈਨੂੰ ਮਰਹੂਮ ਜਿਹਾ ਲੱਗਣ ਲੱਗ ਪਿਆ ਅਮਾਨ ਨਾ ਖੁਦਾ ਦੀ ਕਿਸੇ ਮੇਰਾ ਦਿਲ ਕਰਦਾ ਵੀ ਮੈਨੂੰ ਏਦਾਂ ਮੇਰੇ ਚਿਹਰਾ ਅੱਗੇ ਆ ਰਿਹਾ ਵੀ ਨਾਸਾ ਚ ਰੂਹ ਹੋਵੇ ਖਰਿਆ ਇਹਨੇ ਵੀ ਜਾਣਾ ਹੈ ਯਾਰ ਇਹਨੇ ਨੀ ਜਾਣਾ ਜ਼ਿਕਰ ਏਦਾਂ ਦਾ ਕਰੀ ਜਾਣ ਡਿਆ ਮੇਰਾ ਪੁੱਤਰ ਆ ਸ਼ਗਨਾਂ ਦਾ ਦੇਣਾ ਉਹ ਅੱਲਾ ਮਾਫੀ ਦੇਵੇ ਉਹ ਤਾਂ ਹਲੇ ਜਵਾਨ ਆ ਵਾਰੀ ਤਾਂ ਤੁਹਾਡੀ ਹੈ ਵਾਰੀ ਤਾਂ ਤੁਹਾਡੀ ਹੈ ਚਲੇ ਜਾਣਾ ਜਾਂ ਜਿੰਨੀ ਨਹੀਂ ਨਹੀਂ ਬਸ ਤੁਹਾਡਾ ਬਣਦਾ ਤੁਹਾਡਾ ਭਾਜੀ ਬਣਾ ਜਿੰਨੇ ਨੇ ਵਿਆਹ ਦਾ ਦਿਲ ਤੇ ਲਾਇਆ ਨੇ ਮੇਰੇ ਤੋਂ ਪਹਿਲਾਂ ਚਲੇ ਜਾਣਾ ਸ਼ਗਨਾਂ ਦੇ ਦਿਨ ਹੁੰਦੇ ਆ ਭੈਣਾਂ ਵੈਸੇ ਖੁਸ਼ੀ ਚ ਰੋ ਪੈਂਦੀਆਂ ਇਹਨਾਂ ਅਰਗੇ ਉੱਠ ਕੇ ਕਹਿੰਦੇ ਰੋਵੋ ਨਾ ਜੀ ਪੜ ਕੇ ਬਖਸ਼ੋ ਲੈ ਉਹ ਤਾਂ ਖੁਸ਼ੀ ਨਾਲ ਰੋਣੀ ਆ ਵੀ ਸਾਡੇ ਭਰਾ ਨੂੰ ਸਿਰੇ ਲੱਗੇ ਨੇ ਠੀਕ ਹੈ ਇਹਨਾਂ ਨੇ ਹੋਰ ਸਮਝਣਾ ਆ ਤੇ ਸਮਝੀ ਜਾਵੇ ਜਿਹਦਾ ਦਿਲ ਜੋ ਕਰਦਾ ਸਮਝੀ ਜਾਵੇ ਸਮਝੀ ਮਹਿਮਾਨ ਨਹੀਂ ਰਲਦੇ ਸਾਡੇ ਆ ਕੇ ਕਿਉਂ ਨਹੀਂ ਰਲਦੇ ਬੰਦਿਆਂ ਵਰਗੇ ਬੰਦਿਆਂ ਦੇ ਮੂੰਹ ਹੁੰਦੇ ਆ ਇੱਕੋ ਜਿਹੇ ਸਾਫ ਸੁਥਰੇ ਕੱਪੜੇ ਹੋਣੇ ਸਾਰੇ ਮੈਂ ਕਿਸੇ ਤੋਂ ਡਰਦਾ ਨਹੀਂ ਹੈਗਾ ਨਾ ਮੈਂ ਕਿਸੇ ਤੋਂ ਕੋਈ ਲੈ ਕੇ ਖਾਣਾ ਆ ਅੱਛਾ ਇਹ ਗੱਲ ਫੇ ਉਹਨਾਂ ਦੇ ਸਾਹਮਣੇ ਜਾ ਕੇ ਕਹਿਣੀ ਹੈ ਮੈਂ ਪਾਗਲ ਆ ਮੈਂ ਕੋ ਕਹਾਂ ਜਦ ਮੇਰੀ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਹੈਗੀ ਤੁਸੀਂ ਵੀ ਗੱਲ ਤੇਰੀ ਆ ਮੇਰੇ ਨਾਲ ਠੰਡੇ ਦਿਮਾਗ ਨਾਲ ਸੋਚੋ ਮੇਰੇ ਯਾਰ ਦੋਸਤ ਆਣਗੇ ਮਠਿਆਈ ਦੇ ਡੱਬੇ ਲੈ ਕੇ ਮੈਨੂੰ ਸਲਾਮੀ ਦੇਣਗੇ ਤੇ ਉਧਰੋਂ ਕੁਝ ਬੰਦੇ ਮੈਨੂੰ ਫਰੂਟ ਫੜਾਉਂਦੇ ਹੁਣ ਮੈਂ ਚੰਗਾ ਲੱਗਾਂਗਾ ਚਾਚੂ ਐਸੀ ਗੱਲ ਕਰਨੇ ਜਿੱਥੇ ਤੱਕ ਤੇ ਕੋ ਜ਼ੋਰ ਲੱਗਦਾ ਨਾ ਹਾਂਜੀ ਜ਼ੋਰ ਲਾ ਲਈ ਤੇ ਫਿਰ ਚਲੋ ਚੰਗੇ ਰਹੋਗੇ ਜਦੋਂ ਅਗਲੇ ਤੁਹਾਨੂੰ ਸੜਕ ਦੇ ਵਿਚਕਾਰ ਕੁੱਕੜ ਬਣਾਉਣਗੇ ਉਹ ਚਾਚੂ ਸਾਨੂੰ ਕਿਉਂ ਬਣਾਉਣਾ ਅਸੀਂ ਤੇ 6-7 ਮਣ ਕੁੱਕੜ ਦਾ ਵੈਸੇ ਹੀ ਕਿਹਾ ਵਾ
ਤੇ ਚਲੋ ਦੋ ਹੋਰ ਵਿੱਚ ਰਲ ਜਾਣਗੇ ਕੁੱਕੜ ਫੇ ਉਹ ਚਾਚੂ ਜਾਣ ਦਿਓ ਗੁੱਸੇ ਨੂੰ ਤੁਸੀਂ ਅਬੂ ਜੀ ਮੈਂ ਗੱਡੀ ਕੱਢਦਾ ਮੈਨੂੰ ਮੂੰਹ ਨਾ ਕੁੱਕੜ ਟੈਪ ਚੁੰਝ ਟੈਪ ਲੱਗਣ ਲੱਗ ਚਲੋ ਤੁਹਾਨੂੰ ਥੱਪੜ ਪੈਣਗੇ ਤੇ ਲੱਗ ਜਾਏਗਾ ਯਾਰ ਥੱਪੜ ਸਾਨੂੰ ਕਿਉਂ ਪੈਣਗੇ ਸਾਨੂੰ ਕਿਉਂ ਥੱਪੜ ਪੈਣਗੇ ਅਸੀਂ ਪੈਸੇ ਵੀ ਲਾਉਣ ਡਿਆ ਥੱਪੜ ਵੀ ਸਾਨੂੰ ਮਾਰਨਗੇ ਅਬੂ ਚਾਚੂ ਨਾਲ ਬਹਿਸ ਨਾ ਕਰੋ ਮੈਂ ਗੱਡੀ ਕੱਢਦਾ ਸੀ ਜਾ ਕੇ ਸਿੱਧੇ ਜੱਟ ਸਾਹਿਬ ਨੂੰ ਮਿਲਦੇ ਜਿਨ੍ਹਾਂ ਨੂੰ ਅਸੀਂ ਬਿਆਨਾ ਦਿੱਤਾ ਚਲੋ ਥੱਪੜ ਖਾਣ ਨੂੰ ਤਿਆਰ ਹੋ ਜਾਓ ਜੀ ਤਿਆਰ ਹੋ ਜਾਓ ਜਾ ਕੱਪੜੇ ਦੋ ਸੂਟ ਤੇ ਸੀਣੇ ਦੇ ਆ ਅਸੀਂ ਥੱਪੜ ਖਾਣ ਜਾਣੇ ਆ ਨਾਲ ਜੁੱਤੀ ਨਵੀਂ ਲੈ ਆਵੀ ਤੁਮੀ ਲੱਗੀ ਕਿ ਨਹੀਂ ਸੁਰਮਾ ਪਾਲਵੀ ਅਸੀਂ ਜੱਟ ਸਾਹਿਬ ਕੋਲ ਥੱਪੜ ਖਾਣ ਜਾਣੇ ਬੇਟੇ ਮੈਂ ਵੀ ਤੇਰੇ ਗੱਲ ਕਰਨ ਜੱਟ ਸਾਹਿਬ ਨਾਲ ਗੱਲ ਕਰਨੇ ਬਹੁਤੀ ਹੈ ਹੁਣ ਉਦਣ ਜਦੋਂ ਤੁਸੀਂ ਜ਼ਖਮੀ ਹੋਣਾ ਉਦਣ ਮੁਲਾਕਾਤ ਹੋਏਗੀ ਚਾਚੂ ਜ਼ਖਮੀ ਕੋਈ ਲੜੇ ਜ਼ਖਮੀ ਹੁੰਦੇ ਨੇ ਮੈਂ ਕੋਈ ਅਸੀਂ ਮਲਵੇ ਥੱਲੇ ਬੈਠੇ ਹੋਣਾ ਵੀ ਸਾਡ ਤੇ ਛੱਤ ਡਿੱਗ ਪੈਣੀ ਹੈ ਕੇ ਸੀ ਬਾਜੀ ਵਾਲੇ ਨੂੰ ਪੈਸੇ ਨਹੀਂ ਦੇਣੇ ਉਹਨਾਂ ਨੇ ਮੈਨੂੰ ਕੰਧਾਂ ਨਾਲ ਘੜੀਸ ਦੇ ਲਿਆਣਾ ਐਡਾ ਜ਼ਖਮੀ ਕਰ ਦੇਣਾ ਸਭ ਤੋਂ ਜ਼ਿਆਦਾ ਤੇਰੇ ਅੱਬੇ ਨੂੰ ਮਾਰਨਾ ਹੀ ਉਹਨਾਂ ਨੇ ਅੱਬਾ ਜੀ ਦੀ ਖੈਰ ਆ ਲੇਕਿਨ ਮੈਂ ਉਧਰ ਵਿਆਹ ਤੇ ਨਹੀਂ ਆਉਣਾ ਕਿਉਂ ਮੇਰੀ ਤਬੀਅਤ ਨਹੀਂ ਠੀਕ ਰਹਿਣੀ ਉਹ ਦਿਨ ਪਤਾ ਨਹੀਂ ਉਧਰ ਹੋ ਜਾਂਦੀ ਪੁੱਤ ਆ ਦੇਖ ਲਓ ਤੁਸੀਂ ਆ ਬਹੁਤਾ ਰਸ਼ ਵੇਖ ਕੇ ਹੋ ਜਾਂਦੀ ਹੁੰਦੀ ਹੈ ਤੈਨੂੰ ਮੈਂ ਦੱਸ ਦੇਣਾ ਮੈਂ ਕਿੱਥੇ ਆ ਚਲੋ ਹੁਣ ਤੈਨੂੰ ਇਕੱਲੇ ਨੂੰ ਹੀ ਪੈਣਾ ਹੀ ਫੇ ਤੁਸੀਂ ਚਾਚੂ ਇੰਨੀਆਂ ਗੱਲਾਂ ਜਿੰਨੀ ਸਾਡੇ ਨਾਲ ਬਹਿਸ ਕੀਤੀ ਇੰਨੀ ਤੁਸੀਂ ਉਹਨਾਂ ਨਾਲ ਕਰੋ ਮੈਂ ਉਹਨਾਂ ਨਾਲ ਬਹਿਸ ਕੀਤੀ ਹੈ ਉਹਨਾਂ ਨੇ ਮੈਨੂੰ ਕਿਹਾ 6000 ਬੰਦੇ ਦੀ ਰੋਟੀ ਪਕਾ ਲੈਣ ਗੱਲ ਮੋਕੀ 6000 ਬੰਦੇ ਦੀ ਰੋਟੀ ਕਿਉਂ ਪਕਾਉਣੀ ਆ ਤੁਸੀਂ ਉਹਨਾਂ ਦੇ ਨਾਨਕੇ ਆ ਤੁਸੀਂ ਅਸੀਂ ਕਿਉਂ ਪਕਾਈਏ ਉਹਦੀ ਰੋਟੀ ਫੇ ਮੈਨੂੰ ਦੱਸ ਪਹਿਲਾਂ ਤੁਸੀਂ ਇਹ ਦੱਸੋ ਮੈਂ ਬੁਆਲ ਵੇਖੀ ਜਾਣਾ ਤੇਰੇ ਆ ਹੁਣ ਜਿੰਨਾ ਤੁਸੀਂ ਗੁੱਸਾ ਕਰਨ ਡਏ ਨਾ ਇਹ ਗੁੱਸਾ ਤੁਸੀਂ ਪਰਸੋਂ ਨੂੰ ਉਹਨਾਂ ਦੇ ਸਾਹਮਣੇ ਕਰਨਾ ਹੈ ਕਿਹਦੇ ਸਾਹਮਣੇ ਹਾਂ ਜੇ ਕਰ ਲਾਂਗੇ ਉਹ ਕੌਣ ਆ ਦੇ ਉਹ ਅਬ ਜਿਹਦੇ ਸਾਹਮਣੇ ਅਸੀਂ ਗੁੱਸਾ ਕਰਨਾ ਉਹ ਕੌਣ ਆ ਉਹ ਵੀ ਆਪਣੇ ਹੀ ਆ ਹਾਂ ਪਰਾਏ ਨਹੀਂ ਹੈਗੇ ਜੱਟ ਹਾਂ ਜੱਟ ਵੀ ਸਾਡੇ ਲਈ ਭਰਾ ਆ ਸਾਡਾ ਜਿਹੜਾ ਤੂੰ ਇੰਨਾ ਡਰਾਵਾ ਦਿੰਦਾ ਆ ਅੱਲਾ ਦੀ ਮਿਹਰਬਾਨੀ ਮੈਂ ਆਪ ਨਹੀਂ ਗਿਆ ਹਾਂ ਨਹੀਂ ਤੇ ਮੈਂ ਆਪ ਗਿਆ ਹੁੰਦਾ ਉਹੀ ਜੱਟ ਤੂੰ ਵੇਖਦਾ ਹਾਂ ਕੀ ਕਰਦਾ ਮੇਰੀ ਗੱਲ ਮੰਨਦਾ ਜਿੰਨੀ ਵਾਰੀ ਮੈਂ ਤੇਰੇ ਤਰਲੇ ਕੀਤੇ ਉਹਦੇ ਕਿਤੋਂ ਨੇ ਇੱਕ ਮਿੰਟ ਚ ਮੰਨ ਜਾਣਾ ਫਿਰ ਅੱਬੂ ਤੁਸੀਂ ਇਹ ਜਾਣ ਕੇ ਕਰਨ ਨਾ ਤੁਸੀਂ ਸਾਰੀ ਬਹਿਸ ਇਹਨਾਂ ਨਾਲ ਕਰ ਲਈ ਤੇ ਫਿਰ ਸਿੱਧੇ ਜੱਟ ਸਾਹਿਬ ਕੋਲ ਚਲ ਜਾਂਦੇ ਨਹੀਂ ਪੁੱਤੇ ਲੋ ਜੀ ਗੱਲ ਇਹ ਆ ਮੁਖਤਸਰ ਗੱਲ ਇਹ ਆ ਕਿ ਲਿੱਤਰ ਤੁਹਾਡੇ ਤੇ ਫਰਜ਼ ਹੋ ਗਏ ਨੇ ਉਹ ਚਾਚੂ ਮੈਂ ਅੱਲਾ ਰਹਿਮ ਕਰੇ ਮੈਂ ਤੁਹਾਡੇ ਤੇ ਹਾਂ ਹਾਂ ਅਗਲੇ ਨੇ ਕਹਿਣਾ ਹੈ ਕਿ ਬੁਰੇ ਨੂੰ ਨਾ ਮਾਰੋ ਬੁਰੇ ਦੀ ਮਾਂ ਨੂੰ ਮਾਰੋ ਬੁਰੇ ਦੀ ਮਾਂ ਨੂੰ ਤੇ ਮਾਂ ਤੇ ਮੇਰੀ ਸਦਕਾ ਬਰ ਗਈ ਆ ਉਥੋਂ ਲਿਆ ਕੇ ਨਹੀਂ ਤੁਹਾਡੀ ਗੱਲ ਕਰਨ ਡਿਆ ਮਿਸਾਲ ਅਬੂ ਦੇ ਰਹੇ ਆ ਤੁਸੀਂ ਵੀ ਤੇ ਮਿਸਾਲ ਮੇਰੇ ਵਾਸਤੇ ਰੱਖੀ ਆ ਚਲੋ ਖਾਈਓ ਡਾਂਗਾ ਫਿਰ ਚਲੋ ਖਾ ਤੇ ਆਪਣੀ ਲੈਨੇ ਆ ਮੋਟਰਸਾਈਕਲ ਤਾਂ ਅਸੀਂ ਜਾਣਾ ਮੋਟਰਸਾਈਕਲ ਲੈ ਲਾ ਜਿਹੜੀ ਦੋਜੀ ਵਾਲੀ ਲੈ ਕੇ ਫਿਰਦਾ ਤੂੰ ਕਿੱਡਾ ਜਿਵੇਂ ਤੂੰ ਮਹੱਲੇ ਚ ਦੁੱਧ ਪਾਉਂਦਾ ਫਿਰਦਾ ਜਾਓ ਚਾਚੂ ਜਾਓ ਚਾਚੂ ਚਾਚੂ ਜਾਓ ਐਦਾਂ ਹੀ ਅਸਲੇ ਤੇ ਪੈਸਾ ਲੱਗਦਾ ਤੇਰਾ ਜਾਓ ਚਾਚੂ ਇਦਾਂ ਹੀ ਵੈਰੰਗ ਕਰਦਾ ਸਾਰੇ ਵਿਆਹ ਦੀ ਤੁਸੀਂ ਜੇ ਕਿਤੇ ਰੱਬ ਨੇ ਸੋਣੀ ਲਈ ਤੁਸੀਂ ਇਹੀ ਤੇ ਫੇਰ ਛੱਡੀ ਸਾਰੇ ਵਿਆਹ ਦੀ ਕਿੱਡਾ ਬੁਰਾ ਲੱਗਦਾ ਪਿੱਛੇ ਜਾਂਦਾ ਤੂੰ ਉਹ ਜੱਟਾਂ ਨੂੰ ਵੀ ਅੱਲਾ ਪੁੱਛੇ ਉਹਨਾਂ ਨੂੰ ਕੋ ਅੱਲਾ ਉਹਨਾਂ ਨੂੰ ਮੈਂ ਮਿਲ ਲਾਂਗਾ ਦਿਲ ਚ ਹਦਾਇਤ ਪਾਵੇ ਇਹਨੇ ਜੱਟ ਸਾਹਿਬ ਨੂੰ ਭਰ ਦੇਣਾ ਆ ਮੈਨੂੰ ਪਤਾ ਆ ਕੀ ਇਹ ਪਤਾ ਨਹੀਂ ਹੁਣ ਕੌਣ ਆ ਤੁਸੀਂ ਜਦੋਂ ਬਿਆਨਾ ਦੇ ਕੇ ਆਏ ਇਹਨੂੰ ਵੇਖਿਆ ਉੱਥੇ ਜੀ ਸਰ ਬੇਟੇ ਪੁੱਤ ਤੇਰਾ ਲੱਖ ਲਾਣੇ ਦਾ ਦਿੱਤੇ